سات بسم اللہ سات بسم اللہ پریم سرکی صاحب سات بسم اللہ ہاں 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 بسم اللہ بیٹا بسم اللہ آج تا یوٹیوب پر سارے صحیح بسم اللہ صحیح بسم اللہ سرکار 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 سارے یوٹیوب پر صحیح کیا بات ہے بڑے سونے سونے پروگرام کر فقیر آدمی شاعر بندے شاعر اپنی شاعری محفوظ کلچر محفوظ کرنے دوستاں دا چلو فنا ہے سی نہ کوئی سبق دے بنی چل جڑی گل دے وچ کوئی اجتماعی گل بڑی سونی گل ہوندی ماشاءاللہ اور بڑی سونا ہے یار کیا بات ہے سی تہاڈا سا ہے سی فہیم صاحب جی جی اے یار اے ریڑی کو بڑا پھسائی پایا ہے اس چھٹی یار گراز ہے صحیح ریڑی کو پھساون دی بڑی محنت لگی ہے ریڑی کو پھسے نے بھی اچھا مزہ ریڑی تے کسی میں ڈھاندی کھڑی ہے تو کھڑا کوئی میں گیا پہ میں بھی چل سکے تو میں کہ واہ واہ کیا صاحب یہ صحیح اور کو بڑا ہی نہ تو میں نے واقعہ ٹائم اوتا تو میں کہ ریپیٹ کافی تھے اس دن میں فلم دے وچ نا سر صحیح محنت الگ دی نا جیڑا بھی بندا اگر ویڈیو بنے نا تے محنت الگ دی نا ہر کام میں محنت صحیح سب سے پہلے میں دیتا تو بیٹا ٹھیک ہی ویسے اچھا ماشاءاللہ ماشاءاللہ اللہ بادشاہ واہ صحیح ڈاڑھ سال ائے روح خوش تھے سے سارے جناب فہیم سرکی صاحب جناب ضمیر صاحب کیا بات ہے صحیح نوجوان بچے اور ایک ڈیولپ میں کرکٹ کھیلتا رہتے کیا خوب کھڑے کرکٹ کھیلتے ہیں صحیح بڑی اعلیٰ بہت اچھی بڑی گل ہے صحیح آ کے ایک یوٹیوبر صحیح دوست مالک رل مہربان دکھ سکتا ہے چاہ سندی ہے صحیح چاہ سندی ہے اچھا ماشاء اللہ ماشاء اللہ صحیح ملتان گئے وجہ سے کرونا وائرس کے بارے بہت مجھے اج کل جی پاکستان یا پوری دنیا کے افواہ پھیل چکی ہے کرونا وائرس کی بس دعا کرو اللہ پاک یہ بیماری تو بچاوے دیکھو نا ہوں ماسک نہیں ملتے سارے لئیے ماسک کی شارٹنگ تھی گئی ہے حالانکہ وائرس کتنا ہی کھڑا ہے سچی بیٹا وائرس یا اس قسم کی جڑی چیز ہیں اگر آقا دی سنت تے پابند ہوں کیا وائرس تے کیا شے بابا ٹھیک ہے سی میں تائیں چیز کو کرانا نہیں کر سکتے میں نہ وائرس تے توجہ دینا بیٹا کیونکہ اللہ کریم ہے سب قرمے دے اللہ دے ہاتھ وچ بے شک یہ تکلیف آئی ہیں چیزاں آئی ہیں اور آ کر اوندا تروڑ قران شریف وچ دے سن ہن کوئی آلا کھڑے سی نسوار چا گھنے سی نسوار تے بیڑے تو تو بکا کر پہلا بیڑا چنگا وکے جیڑی وار دے کیا ہے کیا وصل تے وصلاں دے اسی لگے نے پوسٹ سی باج ریٹ پوچھے وصل کی ویندا کسے 110 روپے سی 200 والا ڈبا ماسک دا 1800 دے گیا کھڑے دے ٹھیک کس طرح روزانہ بالکل پاکستان کتنے ایئرپورٹ اور مخلوق ذلیل و خوار ہے انتہائی مایوس ہے پیسے بھری ڈیڑھ
ਹੁਣ ਵਿਚਾਰੇ ਨੂੰ ਕਿਆ ਪਤਾ ਵੀ ਪੈਸੇ ਦਾ ਨਹੀਂ ਮਿਲਣ, ਟਿਕਟ ਦਾ ਕਿਆ ਦਿੰਦਾ ਕਿਆ ਨਹੀਂ ਦਿੰਦਾ, ਅਜਣ ਤੱਕ ਉਹ ਪਾਬੰਦੀ ਬਣ ਗਈ। ਅੱਛਾ ਕੁਝ ਲੜਕਿਆਂ ਨੇ ਫਲੈਟਾਂ ਵੀ ਫਲੈਟਾਂ ਬਿਲਕੁਲ ਬੰਦ ਖਤਮ ਜੀ, ਸਿਰਫ ਆ ਸਕਦੇ ਬਾਹਰ ਕੋਈ ਨਹੀਂ ਸਕਦਾ। ਦੇਖੋ ਕੋਈ ਕਿਤੋਂ ਆਇਆ, ਅਸਾਂ ਲਈਏ ਤੂੰ ਬਹਿ ਖੜਿਆ ਸੀ ਨਾ ਮੁਲਤਾਨ, ਸਹੀ ਸਹੀ ਬਿਲਕੁਲ, ਤਾਂ ਲੋਕ ਬੜੇ ਦੂਰ ਤੋਂ ਆਏ ਖੜੇ ਆ, ਔਰ ਉੱਥਾਂ ਹਾਲਾਤ ਤੁਸੀਂ ਦੇਖੋ, ਉਹਨਾਂ ਵੀਡੀਓ ਮੈਂ ਬਣਾਈਏ, ਹਾਲਾਤ ਦੇਖੋ ਬਹੁਤ ਖਰਾਬ ਹੈ। ਕਿਆ ਬਾਤ ਤੁਸੀਂ ਅਰਜ਼ੇ ਸੀ, ਦੇਖੋ ਅੱਲਾਹ ਮੰਨ ਰਹੇ ਸੀ ਮੁਲਕ ਦੇ ਹਵਾਲੇ ਨਾਲ, ਬੜੀ ਗੱਲ ਉਹ ਤੁਸਾਂ ਗੱਲ ਬੜੀ ਉਹ ਕੀਤੀ ਮੈਂ ਠੀਕ ਸੀ ਜੀ, ਅਤੇ ਫਲਾਈਟ ਆਇਆ ਉੱਥੇ ਦੋਸਤ ਲੰਘੇ ਜਦੋਂ ਮੈਂ ਗਲ ਦੇ ਕੋਲ ਲਾਈਨ ਲੱਗੀ ਖੜੀ ਹੈ, ਜਿਵੇਂ ਆਟੇ ਵਾਸਤੇ ਲਾਈਨ ਹੁੰਦੀ ਹੈ ਪਿੱਛੋਂ ਹੀ ਮੈਂ ਲਾਈਨ ਲੱਗੀ ਖੜੀ ਹੈ। ਹੁਣ ਦੱਸੋ ਇੱਥੇ ਕੀ ਕਰੇ ਸੋ ਤੁਸੀਂ, ਇੱਕ ਸ਼ਹਿਰ ਦੇ ਪਿੱਛੋਂ ਨਾ ਪੋਏ ਯਾਰ, ਕੋਈ ਨਹੀਂ ਇੱਥੇ ਕਰੋਨਾ ਵਾਇਰਸ, ਕੋਈ ਨਹੀਂ ਕੋਈ ਕੋਈ ਨਹੀਂ ਕੋਈ ਉਹ ਜਿਹੀ ਬਿਮਾਰੀ ਕੋਈ ਨਹੀਂ, ਅੱਲਾਹ ਪਾਕ ਦੇ ਤਵੱਕਲ ਰੱਖੋ ਸਭ ਮੁਸਲਮਾਨ ਹੈ ਯਾਰ, ਬਿਲਕੁਲ ਬਿਲਕੁਲ ਬਿਲਕੁਲ, ਬਹੁਤ ਬਾਰ ਹੱਕ ਹੈ, ਅੱਲਾਹ ਸ਼ਾਫੀ ਅੱਲਾਹ ਕਾਫੀ, ਬਿਲਕੁਲ ਅੱਲਾਹ ਤਵੱਕਲ ਹੋਣੀ ਚਾਹੀਦੀ, ਔਰ ਅੱਲਾਹ ਦੇ ਹੁਕਮ ਨਾਲ ਤੇ ਹਰ ਸ਼ੈ ਅੱਲਾਹ ਦੇ ਹੱਥ ਤੇ, ਜੈਸੇ ਸਾਦਾ ਜ਼ਿਲ੍ਹਾ ਲਈਆ ਪੰਜਾਬ ਤਕਰੀਬਨ ਪਾਕਿਸਤਾਨ ਮਹਿਫੂਜ਼ ਹੈ, ਅਲਹਮਦੁਲਿਲਾ ਅਲਹਮਦੁਲਿਲਾ, ਪਾਕਿਸਤਾਨ ਬਿਲਕੁਲ ਮਹਿਫੂਜ਼ ਹੈ, ਸੌਫੀ ਸਰ ਮਹਿਫੂਜ਼ ਹੈ, ਕੋਈ ਇਸ ਕਿਸਮ ਦੇ ਉਹ ਕਹਿਣੀ, ਲੇਕਿਨ ਇੱਕ ਗੱਲ ਜੋ ਬੰਦਾ ਇਹ ਖਿਡਾ ਸ਼ੋਸ਼ਾ ਸ਼ੋਸ਼ਾ ਸ਼ੋਸ਼ੇ ਦੇ ਤੋਂ ਸ਼ੋਸ਼ੇ ਦੇ ਗੁੱਬੀ ਆ ਤੇ ਵੱਲ ਵੀ ਆ, ਪਰ ਅਲ ਖੁਦ ਦੇ ਸਮਾਂ ਦੇ ਕੋਲ ਇੱਕ ਇੱਕ ਬੰਦਾ ਜੋ ਹੈ ਪੂਰਾ ਮੁਲਕ ਦੇ ਸਰ ਤੇ ਜੀ, ਇੱਕ ਬੰਦੇ ਦੀ ਵਜ੍ਹਾ, ਇੱਕ ਬੰਦੇ ਕੋ ਵਾਇਰਸ ਕੀਤਾ ਪੂਰਾ ਮੁਲਕ ਉਹਦੇ ਦੇ ਸਰ ਤੇ। ਦੇਖੋ ਜੀ ਵਾਇਰਸ ਕਈ ਕਿਸਮ ਦੇ ਹਨ ਜੀ, ਕਈ ਕਿਸਮ ਦੇ ਵਾਇਰਸ ਹਨ ਸੇ, ਕੋਈ ਇੱਕ ਤਾਂ ਨਹੀਂ, ਕਈ ਹੁਣ ਲੋਕ ਕੋ ਚੈੱਕ ਕਰਨ ਦੇ ਲੱਗ ਜਾਂਦੇ, ਲੇਕਿਨ ਸ਼ੋਸ਼ਾ ਕੀ ਨਾਮ ਨਾਲ ਇਹ ਬਹੁਤ ਸਾਰਾ ਹੈ, ਹੁਣ ਸਭ ਹੁਣ ਵਸਾਂ ਨਹੀਂ ਮਿਲਦੇ ਸੇ, ਜਰੂਰਤਮੰਦ ਉਹ ਗਰੀਬ ਨੂੰ ਨਹੀਂ ਪਿਆ ਮਿਲਦਾ, ਉਹ ਸਹੀ ਉਹਨਾਂ ਨੂੰ ਸੋਡਣਾ ਚਾਹੀਦਾ ਨਾ, ਜਿਹੜਾ ਸਟਾਫ ਕੀਤੀ ਪੈ, ਸਹੀ ਗੱਲ ਹੈ, ਉਹਨਾਂ ਨੂੰ ਸੋਡਣਾ ਚਾਹੀਦਾ ਹੈ ਕਿ ਦੇਖੋ ਕਿਹੜੀ ਮੁਸੀਬਤ ਸਾਡੇ ਮੁਲਕ ਤੇ ਆਉਣੀ ਪਈ ਹੈ, ਅਸਾਂ ਇਹ ਕੰਮ ਪੈ ਕਰੇ ਨੇ, ਕੋਈ ਖੌਫ ਖੁਦਾ ਕਰਨਾ ਚਾਹੀਦਾ ਉਹਨਾਂ ਲੋਕ, ਮਾਫੀਆ ਹੈ ਨਾ ਸਹੀ ਗੱਲ, ਜੀ ਹਾਂ ਜੀ ਮਾਫੀਆ ਸਟਾਫ ਕਰੇ ਨੇ, ਕਹਿੰਦੇ ਉਹ ਦੱਸੋ ਮੁਸਲਮਾਨ ਹੈ ਨਾ, ਪਾਸੋ ਮਗਰ ਵਾਲੇ ਪਾਸੋ ਖੁਸ਼ਬੂ ਆਉਂਦੀ, ਉਹਨਾਂ ਦੀ ਦੁਆ ਦਾ ਸਦਕਾ, ਉਹਨਾਂ ਦੀ ਹਰਜੀਤ ਪਾਕ ਸੱਚੀ ਹੈ, ਸਾਦੇ ਮੁਲਕ ਦੇ ਵਿੱਚ ਇਸ ਕਿਸਮ ਦੀ ਕੋਈ ਸ਼ੈ ਨਹੀਂ ਆ ਸਕਦੀ, ਸਾਡਾ ਤਕਵਾ ਸਾਰਾ ਇਮਾਨ, ਕਿਉਂਕਿ ਅਸਾਂ ਲਾ ਇਲਾਹਾ ਇਲਲਾਹੁ ਮੁਹੰਮਦੁ ਰਸੂਲੁਲਲਾਹ ਸੱਲੱਲਾਹੁ ਅਲੈਹਿ ਵਸੱਲਮ ਸੱਲੱਲਾਹੁ ਅਲੈਕਾ ਯਾ ਰਸੂਲੁਲਲਾਹ ਵਸੱਲਮ ਅਲੈਕਾ ਵਆਲਿ, ਅਰਜ਼ੀ ਕਿਬਲਾ ਦਰੂਦ ਪੜਾ ਲੈ, ਅਸਾਂ ਕਲਮਾ ਦਾ ਵਿਰਦ ਕਰਨ ਵਾਲੇ ਆਈ ਸਮਨ ਸਰਕਾਰਾਂ ਦਾ ਨਾਂ ਉਠਾਉਣ ਵਾਲੇ, ਆਪਣੇ ਦਿਲ ਨੂੰ ਮਹਿਫੂਜ਼ ਰੱਖੋ, ਆਪਣੇ ਦਿਲ ਨੂੰ ਪਾਕ ਰੱਖੋ, ਇਨਸ਼ਾਅੱਲਾ ਕੁਝ ਨਹੀਂ ਕਹਿਣੀ ਸਾਬੋ ਅਲਹਮਦ ਰਸੂਲ, ਠੀਕ ਹੈ ਇਹ ਪਿਆਜ਼ ਇੱਕ ਨਸਵਾਰ ਖਾਧੀ ਆ ਬਹਿ ਕੇ, ਪਿਆਜ਼ ਕੀਤੀ ਆ ਬਹਿ ਕੇ, ਕੁਝ ਕੀਤੀ ਆ ਇਹ ਬਨਾਵਟੀ ਗਾਲੀਆਂ ਸ਼ੋਸ਼ੇ, ਅਤੇ ਸਾਡੀ ਆਵਾਮ ਐਸੀ ਇਹ ਸ਼ੋਸ਼ਿਆਂ ਦੇ ਪਿੱਛੋਂ ਲੱਗ ਪੈਂਦੀ, ਮੇਰੇ ਅਜ਼ੀਮ ਹਮਤਨੋ ਮੇਰੇ ਸੋਹਣੇ ਭਰਾਵੋ ਸ਼ੋਸ਼ੇ ਦੇ ਪਿੱਛੋਂ ਨਾ ਲੱਗਾ, ਤਹਕੀਕ ਬੜੀ ਅੱਛੀ ਸ਼ੈ ਹੁੰਦੀ ਹੈ, ਅਗਰ ਇੱਕ ਇੱਕ ਬੰਦਾ ਇੱਕ ਅਗਰ ਕੋਈ ਉਹਦੇ ਵਿੱਚ ਇੱਕ ਦੂਜੇ ਫਾਲ ਦੇ ਤਾਂ ਸਾਰੇ ਸਾਰਿਆਂ ਨੂੰ ਜ਼ਿੰਮੇਵਾਰ ਨਾ ਠਹਿਰਾ, ਕੰਟਰੋਲ ਕਰਨ ਵਾਸਤੇ, ਔਰ ਆਪਣੇ ਆਪਣੇ ਹੀ ਵਜ਼ੀਰ ਆਜ਼ਮ ਦੀ ਆਪਣੇ ਹੀ ਮੁਲਕ ਦੀ ਆਪਣੇ ਮੁਲਕ ਦੀ ਖੈਰ ਖਾਈ, ਔਰ ਉਹਦੇ ਬਾਵਜੂਦ ਸਾਰੇ ਵਜ਼ੀਰ ਆਜ਼ਮ ਇਹਨਾਂ ਚੀਜ਼ਾਂ ਨੂੰ ਬਹੁਤ ਪਿਆਰਾ ਸਮਝਦਾ ਪਏ ਜੀ ਜੀ, ਜਨਾਬ ਜੇ ਮੁਸਲਿਮ ਸੀ ਦੇਖੋ ਜੀ ਕਿਆ ਬਾਤ ਸੀ, ਅਤੇ ਔਰ ਉਹਦੇ ਬਾਵਜੂਦ ਸਾਡੀ ਹਕੂਮਤ ਵੀ ਸਾਰਾ ਇਹਦੇ ਉੱਤੇ ਉਹ ਬੜਾ ਸਾਰਾ ਕੰਮ ਕਰੇ, ਬਹੁਤ ਕੰਮ ਸੀ, ਬਹੁਤ ਕੰਮ ਕਰੇ ਸੀ ਸਾਡੇ ਲਈਏ ਦੇ ਵਿੱਚ, ਲੇਕਿਨ ਉਹ ਬਹੁਤ ਸਾਰਾ ਹੀ ਬਾਕਾਇਦਾ ਕਾਲ ਕੋਈ ਕਹਿ ਕੇ ਐਮਰਜੈਂਸੀ ਇਸ ਕਿਸਮ ਦੀ ਤਕਲੀਫ ਸੀ, ਉਹ ਫੌਰੀ ਤੌਰ 'ਤੇ ਸਾਨੂੰ ਤੁਸੀਂ ਇਹ ਨੰਬਰ ਦੇ ਉੱਤੇ ਇਤਲਾਹ ਦੇ ਸੋ, ਜਿਹਨੇ ਉਹਨੇ ਇਤਲਾਹ ਜਾਰੀ ਕਰ ਦਿੱਤੀ, ਮਕਸਦ ਅਲਹਮਦੁਲਿਲਾਹ ਔਰ ਸਾਰੇ ਮੁਲਕ ਜਨਾਬ ਵਜ਼ੀਰ ਆਜ਼ਮ ਇਮਰਾਨ ਖਾਨ ਸਾਹਿਬ ਦੀ ਅਜ਼ਮਤ ਗੁਸਰਮ ਸੀ, ਔਰ ਉਹਨਾਂ ਨੇ ਅੱਛਾ ਕਿਰਦਾਰ ਅਦਾ ਕੀਤਾ, ਔਰ ਹਰ ਕਹਿਣ ਦੇ ਨਾਲ ਕਰੇ ਦੇ ਆਪਣਾ ਮੁਲਕ ਹੈ ਅਤੇ ਹਰ ਸ਼ਾਇਦ ਸੀ ਆਪਣੀ ਹਕੂਮਤ,
ਉਹਦੇ ਨਾਲ ਖੜੋ, ਉਹਦੀ ਸ਼ੋਸ਼ੇ ਦੇ ਪਿੱਛੋਂ ਚੱਲਣਾ ਅੱਛੀ ਗੱਲ। ਬਸ ਆਵਾਮ ਕੋਈ ਅਪੀਲ ਹੈ ਕਿ ਸ਼ੋਸ਼ੇ ਤੇ ਨਾ ਖੜਨ ਯਾਰ, ਨਾ ਭੱਜੋ ਇਹਨਾਂ ਮਾਸਕਾਂ ਦੇ ਪਿੱਛੋਂ, ਨਾ ਭੱਜੋ ਵਸਲਾਂ ਦੇ ਪਿੱਛੋਂ, ਨਾ ਭੱਜੋ ਇਹ ਨਿਸਵਾਰ ਦੇ ਪਿੱਛੋਂ, ਨਾ ਭੱਜੋ ਅੱਲਾਹ ਦੇ ਤਵੱਕਲ ਰੱਖੋ। ਕੋਈ ਨੀ ਬਿਮਾਰੀ, ਕੋਈ ਨੀ ਤਾਂ ਕਰੋਨਾ ਵਾਇਰਸ ਹੈ ਅੱਲਾਹ ਵਾਲ ਕਿਆ ਕਿ ਅਗਰ ਇਹ ਜਿਹੜੀ ਜ਼ਾਲਮ ਬਿਮਾਰੀ ਹੈ ਸੀ ਜੈਨ ਕਿ ਕਿਹਾ ਜ਼ਾਲਮ ਸੀ ਠੀਕ ਕਹਿੰਦਾ ਸੀ ਨਿਕਲ ਸੀ ਬਸ ਚੱਲਣਾ ਬਸ ਫਲਾਂ ਬਿਮਾਰੀ ਸੀ ਨਾ ਇਹ ਸੋਚਾ ਇਹ ਜਿਹੜੀ ਬਿਮਾਰੀ ਮੁਕੇ ਕਪਟਾਨ ਬਾਬਾ ਦਾ ਸਵਾਰ ਕਾਏ ਗਾ ਚੋ ਚੋ ਤੁਮ ਠੀਕ ਹੋ ਗਾ ਨਹੀਂ ਤਾਂ ਨਹੀਂ ਹੋਤਾ ਹੈ ਬਾਬਾ ਤੁਮ ਕਾਏ ਗਾ ਚੋ ਨਸਵਾ ਠੀਕ ਹੋ ਗਾ ਅਬ ਉਹਦਾ ਨਸ ਬੀੜਾ ਨਹੀਂ ਖੜਾ ਵਿਕਦਾ ਮੁਕੇ ਭੇਂ ਚੋ ਬੀੜਾ ਤਾਂ ਨਹੀਂ ਕਾਮ ਗਿਰਾਉਣੇ ਵਾਲੇ ਬੀਆ ਖੜਾਈ ਹੁਆ ਕਿ ਸੁਭਾਨ ਅੱਲਾ ਇਹ ਐਸੇ ਹੀ ਹੋ ਗਈ ਬਸਲ ਪਿਆਜ਼ ਹੋ ਗਏ ਕੋਈ ਕੱਟ ਗਿਨੋ ਕੋਈ ਕਰ ਉਹ ਆ ਕੇ ਪਿਆਜ਼ ਅੱਗੇ ਕੁਝ ਸਸਤੇ ਖੜਿਆ ਸ਼ਾਇਦ ਪਤਾ ਨਹੀਂ ਜੀ ਆ ਮਸਜਿਦ ਸੇ ਦੇਖੋ ਸਿੰਘ ਹਦੀਸ ਤੁਮਰਾ ਆਕਾ ਦਾ ਫਰਮਾਨ ਸਭ ਤੋਂ ਪਹਿਲੇ ਦਰੂਦ ਸ਼ਰੀਫ ਅਲਹਮਦ ਸ਼ਰੀਫ ਠੀਕ ਹੈ ਤੁਸ ਅਗਰ ਪੜ੍ਹ ਕੇ ਸਿਦਕ ਦਿਲ ਨਾਲ ਅਤੇ ਤਰੇ ਦਫ਼ਾ ਤੁਸ ਆ ਕੇ ਅੱਲਾਹ ਸ਼ਾਫੀ ਅੱਲਾਹ ਕਾਫੀ ਐ ਕਰੀਮ ਅੱਲਾਹ ਤੂੰ ਹੀ ਕਾਦਰ ਹੈ ਤੂੰ ਹੀ ਮਾਲਕ ਹੈ ਇਨਸ਼ਾ ਅੱਲਾਹ ਔਰ ਆ ਕਦੇ ਸਦਕੇ ਜਿਹੜੀ ਮੁਸੀਬਤ ਤੇ ਸਾਬੀ ਨੇ ਮਹਫੂਜ਼ ਕਰ ਤੁਸ ਅਲਹਮਦ ਸ਼ਰੀਫ ਪੜ੍ਹ ਕੇ ਵੀ ਸੀਨੇ ਤੋਂ ਫੁਕਾ ਦੇ ਦਿੱਤੇ ਜ਼ਰੂਰ ਅੱਲਾਹ ਦੇ ਹੁਕਮ ਨਾਲ ਹਰ ਸ਼ੇ ਸ਼ਿਫਾ ਸੀ ਬਸਲਾਂ ਦੇ ਪਿੱਛੇ ਭਜਣਾ ਔਰ ਮੈਂ ਹੁਣ ਫਲਾਂ ਕਰਕੇ ਨੂੰ ਕੋਈ ਚੁਟਕਲੇ ਸਿੰਘ ਫੇਸਬੁੱਕਾਂ ਤੇ ਦੇਖੋ ਚੁਟਕਲੇ ਆਏ ਕਰਨ ਨਵੇਂ ਨਵੇਂ ਅਗਰ ਇਹ ਨੇ ਤਿਆਰ ਤੇ ਸਹੀ ਜਿਹੜਾ ਜਿੰਨਾ ਸਟਾਕ ਹੈ ਉਹ ਉਤਨੇ ਭੇਜਣੇ ਨੇ ਉਹ ਉਤਨੇ ਬਿਲਕੁਲ ਸਹੀ ਫਿਰਨ ਦੇ ਬੋਲੋ ਤੋ ਕਬਾਦ ਸ਼ਾਦ ਰੱਖੇ ਸਿੰਘ ਤੁਸੀਂ ਤਸਵੀਰ ਗੇਨਾ YouTube ਪਰਾਂ ਦੀ ਸ਼ਾਦੀ ਗੱਬ ਲਗੀ ਲੋਕ ਸਭ ਦੇ ਹਾਲ ਮੰਡੋਸ ਮੰਡੇ ਸੇ ਇਕੱਠੇ ਠੀਕ ਹੈ ਅਲਹਮਦੁਲਿਲਾ ਮਜ਼ਾ ਹੈ ਸਿੰਘ ਮੁਲਾਕਾਤ ਦੇ ਵਿੱਚ ਬਹੁਤ ਖੁਸ਼ੀ ਤਾਈ ਹੈ ਸਿੰਘ ਮਿਲ ਕੇ ਬੜੀ ਤੁਸੀਂ ਸਾਰੀ ਖਿਦਮਤ ਕੀਤੀ ਹੈ ਸਾਰਾ ਸਤਿ ਤੁਹਾਡੇ ਸ਼ੁਕਰਗੁਜ਼ਾਰ ਹੈ ਅੱਲਾਹ ਤੋ ਕਬਾਦ ਸ਼ਾਦ ਹੋ ਗਏ ਬੈਠੇ ਬੈਠੇ ਸਾਹਿਬ ਬਿਸਮਿਲਲਾ ਸਿੰਘ ਠੀਕ ਹੈ ਸਿੰਘ ਸਾਮੀਨ ਅੱਛਾ ਫਿਲਹਾਲ ਇਜਾਜ਼ਤ ਚਾਹੂੰ ਤੇ ਆਖਰੀ ਵਹਿੰਦੇ ਹੋਏ ਵਾਲਾ ਬਾਰ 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 ਸ਼ੋਸ਼ੇ ਤੋਂ ਬੱਚੇ।